चेक चेक अस्सलाम वालेकुम दोस्तों, मैं हम मोहम्मद इशफाक तो सुनने दे पे मेरा यूट्यूब चैनल जियो सरेकी। दोस्तों मैं उम्मीद करें ना तुम खैरत नाल सो तोरी मुंह ही चंगे गुजरदे पे होसन। दोस्तों बिस्मिल्लाह पढ़ते अद्दा व्लॉग शुरू करने से ते अद व्लॉग असा वेंदे पे से मुल्तान एयरपोर्ट ते मैं अपने छोटे भाई को पुछवण तो पता है 23 तारीख के परो जुमरात है। पहले व्लॉग में तो को पता है पे के असा 23 तारीख को जणा एयरपोर्ट अजु नी वेंदे पे से मेरा भाई ते मैं ते असा उडी वेंदे मुल्तान। ते हल तो मेरे चैनल को सब्सक्राइब नहीं किया तो मेहरबानी करी वीडियो तले सब्सक्राइब बटन लाजमी प्रेस कर गनो ताकि मेरी हर आवन वीडियो तक सब तो पहले मिलती रहे। कार आया खड़े ही को ना 5 मिनट सबर कर, चाय बनती पिए चाय तू पी ते बाद जुल तू 5 मिनट सबर कर, 5 मिनट सबर कर, चाह बण वने चाह पी रे जी, चाह पीती जा पी ते चाह पी वनी तू ही ना छोड़ू भाई। अच्छा बण वेंदी है चला पी नु ही को चाह पिलवा गिना खुद ही पी गिना। सर्दी है, सर्दी दी वजह तू चाह दा लाजमी है। 1 बजे एयरपोर्ट ते एंट्री है, हूँ तकरीबन टाइम थे ना पे 9:30 का, तो इसको शॉपिंग वगैरह करनी है, शहर उड़ो का सामान खेने चाय वगैरह जवान को पिले नू कुछ ए गरम थी सी तो असाई को गरम थी नू अल्लाह हूँ बाद जुल दो कितने में हजी आ वे अल्लाह दा बंदा तू छोरे को कठा की चाह तो पी चाह पीने पे दे चाह तो भी पड़े हाय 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 चाह तो ही देसी है वीआईपी ठीक है बाद में पी अंदा पी। सर्दी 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 बहुत ही ज्यादा है, सामान अगर कार है कार खोल यार डिग्गी खोल डिग्गी खोल जानी बड़ा रख पेट करता है समान है उसी है यहाँ जा सामान उसी को चाहे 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 यहाँ को सामान है जरा वो चाह किन्हों अजन मैं तो आगा कि पहले शॉपिंग वो करनी है कोई सामान बेच ओसी वो बाद उठेंगे शहर बंद है सटे सुंदे बेच। दोस्तों परदेस परदेस होना रहा है, दिल तो सारा बहु ही उदास थी आखड़ा क्योंकि भाई वेंदा पे 2 साल कितने, लेकिन ये भी खुशी है कि वेंदा सऊदी अरब पे उतना कर बेना उम्र हज तक करे सी ते, लेकिन दिल उदास है यार 2 साल मिल गए खैर करे सी दुआ कर डिगी बंद कर दे इमोशनल कोई चीज तू तो ज्यादा फैमिली नहीं वेंदी पई मेरा भतीजा मोहम्मद वकास वेंदा पे ड्राइवर साहब जो बहुत अच्छा था तो बढ़िया कोला काफी है नाम तो अरमान लग दे वो ही बंदा के 2 साल के थे बंदा परदेश में ना पे होवे घर बार छोड़ते काफी है ताम बंदे को टेंशन थी नहीं है, लेकिन अपना एक बंदा मुस्तकबिल बनाने में ना पे होंदे ए भी बंदे को यो होंदे क्या है ना दिल उमंग होंगी यार मैं वेदा पे अपने मुस्तकबिल बड़े सब तो काम करे सब अगर क्योंकि घर के हालात चंगे सवेर वैसे आसिफ की तबीयत आसिफ आसिफ बावलपुर अच्छा लाइसेंस तेरा पड़े हुए हैं एक ही लाइसेंस मंगते जो है उड़े एयरपोर्ट नहीं मंगते जो आज तो मिले नहीं है कि तो मंगते चला भी लेना आज ही साथ मंगते ना चला भी नहीं मंगते छह दिन तो मुल्तान असंग थी वन तकरीबन 120 किलोमीटर ते 1 बजे अस हां एयरपोर्ट पहुंचने क्योंकि 5 बजे ही फ्लाइट है क्योंकि बोर्डिंग वगैरह थी ने ते में 2.5 घंटे का प्रोसेस होंदे अस 1 बजे लाज पहुंचने और इन वे पहले शहर उड़ो करे ता कोई कापी वगैरह करन ते कोई सामान को करन है वो गिन दो ते हुंदे बाद है तवला इंशाल्लाह सीधा मुल्तान दो हुन भाई मेरा चलेना पे क्योंकि ए भी ड्राइविंग दे उठा के वीजा देना पे माशाल्लाह मदीने में ना पे ड्राइवरी दे वीजे थे
ਅਸਾਂ ਕਾਰ ਦੀ ਪ੍ਰੈਕਟਿਸ ਕਰਨਾ ਵੇ ਸੀ ਕਿਉਂਕਿ ਇਹ ਸਾਡਾ ਆਪਣਾ ਰਿਸ਼ਤੇਦਾਰ ਹੈ ਕਾਰ ਹੀ ਦੀ ਹੈ ਯਾਰ ਕੋਈ ਜ਼ਿਆਦਾ ਪਰੇ ਨਾ ਕਰੇ ਬੇਟਾ ਕਿਹੜਾ ਕਾਰ ਕਿਤੇ ਹਾਂ ਸਹੀ ਤਾਂ ਬਦਾਨਾ ਪੈ ਚਿੱਕੀ ਵਾਲ ਚਿੱਕੀ ਵਾਲ शहर आ गए समान हो गए ड्राइवर साहब को चलना पैंता भाई मेरा हम चला मन छोड़ दी क्योंकि शहर आ गए हम तो शहर साहब पहुंच गए नजर बलो की मशहूर बोतल है ਇਹਦਾ ਟੇਸਟ ਕਰ ਗਏ ਹਾਂ ਮੈਂ ਟਰਾਈ ਬਹੁਤ ਰੰਗ ਟਰਾਈ ਇਹ ਇਹ ਪੂਰੀ ਇਹ ਕਹਿੰਦੇ ਇਹ ਚਾਰ ਗੇਨੇ ਲਾ ਇਹਨੇ ਕਿਉਂ ਕਹਿੰਦਾ ਲਾ ਇਹ ਨਜ਼ਰ ਬਲੋ ਦੀ ਬੜੀ ਮਸ਼ਹੂਰ ਬੋਤਲ ਹੈ ਪੂਰੇ ਮੁਲਤਾਨ ਹੈ ਅੱਜ ਮੈਂ ਉਹਨਾਂ ਦਾ ਟੇਸਟ ਕਰ ਗਏ ਕਿਹਾ ਹੈ ਜਾ ਕੇ ਦੇਵੇ ਤਾਂ ਕਿਆ ਬਾਤ ਹੈ ਨਾ पीगन सही है बोतल चंगी है हाँ जल्दी कर ड्राइवर साहब पैसे तो बनने बोतल पैसे तो बनने ਰੋਟੀ ਅਜੀਜ਼ ਹੋਟਲ ਡਰਾਈਵਰ ਸਾਹਿਬ ਵੀ ਲੰਘੇ ਅਬੂ ਮੇਰਾ ਕਿੱਥਾ ਹੈ ਕਿਉਂਕਿ ਅਬੂ ਸਾਊਦੀ ਵਾਲਾ ਵਾਦਾ ਅਬੂ ਮੇਰਾ ਇਹ ਸਾਊਦੀ ਹੈ ਵਾਲਾ ਅਬੂ ਕਿੱਥਾ ਹੈ ਮਾਹਿਬ ਅਬੂ ਤੇਰਾ ਬੇਸਾਊਦੀ ਹੈ ਬਸ ਮੌਲਵੀ ਸਾਹਿਬ ਆ ਗਏ ਨੇ ਜਿਹਦੀ ਖਾਤਰ ਤਾਂ ਖੜੇ ਆ ਸੇ ਮਾਸ਼ਾਅੱਲਾ ਆ ਗਏ ਬਸ ਉਹ ਵੇਂਦੇ ਪਏ ਕਿਉਂਕਿ ਕਾਫੀ ਲੇਟ ਸੇ ਉਹਦੇ ਤੇ ਪਹਿਲੇ ਠੀਕ ਆ ਜਲਦੀ ਕਰ ਆ ਜੀ ਆ ਜਲਦੀ ਕਰ ਅਲਹਮਦੁਲਿਲਾ ਦੋਸਤੋ ਤਾਂ ਏਅਰਪੋਰਟ ਤਾਂ ਪਹੁੰਚ ਗਏ ਸੇ ਨਜ਼ਦੀਕ ਆਏ ਬੰਦੇ ਸੇ ਹਾਂ ਇਹ ਸਾਰ ਨਾਲੇ ਨਵੀਂ ਇੱਕ ਪਰਸਨੈਲਿਟੀ ਆ ਗਈ ਹੈ ਕਿਉਂਕਿ ਇਹ ਤੋਂ ਚਾਹਤੇ ਦੇ ਦੀ ਕਿ ਪੜਦੇ ਦੇ ਕੋ ਤੋਂ ਇਹ ਸਾਰੇ ਆਪੇ ਲੱਗ ਰਹੇ ਹਾਂ ਅਨੂੰ ਪਹੁੰਚਣ ਵਾਲੇ ਸੇ ਪੁੱਛਾ ਆਗ ਤੇ ਕੋ ਚਾਵਣ ਕਰੀ ਹੈ ਠੀਕ ਹੈ ਇਹ ਕੋ ਪੁੱਛਾ ਤੇ ਚੋਖਾ ਕਿਉ ਤਨਖਾਹ ਦੇ ਦਰਾਂ ਨਾ ਤੇਰੀ ਚੰਗੀ ਗੱਤ ਬੜਾ ਚੋਣਾ ਨਾ ਇਹ ਕਿਆ ਹੈ ਇਹਨੇ ਇਹ ਲਿਪ ਟੰਟੀ ਇਹ ਮਾਰ ਤੇ ਪੀਤੇ ਮੈਨੂੰ ਲੱਗਦਾ ਪਤਾ ਇਹ ਕਾਡ ਟੋਕਾ ਨੇ ਸਹੀ ਹੈ ਬਸ ਆ ਗਏ ਨੇ ਤੋਂ ਤਾਂ ਪਹੁੰਚ ਕੇ ਸ਼ਹਿਰ ਪੋਰਟ ਤੇ ਸ਼ੀਸ਼ੇ ਵਗੈਰਾ ਬੰਦ ਕਰ ਹਰ ਚੀਜ਼ ਮਾਸ ਪਾਓ ਕਾਲੇ ਬੈਕ ਕਰ ਬੈਕ ਪਾਦੀ ਘਰ ਰਹਿ ਭਾਈ ਕੀ ਹੈ ਯਾਰ ਮਾਸ ਤਲਾਵਣ ਹੈ ਤੋ ਕੀ ਮਾਸ ਅੰਦਰ ਪਾਤ ਰਹਿ ਯਾਰ ਕੋਈ ਗੱਲ ਪਈ ਬਤਾ ਭਾਈ ਕਾ ਨਹੀਂ ਮੈਂ ਜੀ ਮੈਂ ਚਲਦੀ ਮਾਸ ਅੰਦਰ ਕੋਈ ਗੱਲ ਨਹੀਂ ਪਈ ਬਤਾ ਠੀਕ ਹੈ ਇਮਰਾਨ ਖਾਨ ਦੌਰ ਹਰ ਕੋ ਜੰਬੀ ਪਰ ਉਹਦੇ ਬਣਾ ਗਿਆ ਨਾ ਸਾਈਡ ਸ਼ਿਫਟਿੰਗ ਕੱਟ ਉਹ ਸਾਈਕਲਿੰਗ ਛੱਕਾ ਲੈ ਯਾਰ ਬਸ ਸਾਈਕਲਿੰਗ ਕੀ ਸਾਈਕਲਿੰਗ ਛੱਕਾ ਹੈ ਕੋ ਛੱਕਾ ਸਾਹਮਣੇ ਖੜੀ ਹੈ ਛੱਕਾ
ਇਹ ਰੱਖ ਲੈ ਇਹਦੇ ਵੀ ਖਾਲੀ ਤੋਂ ਇਹਦੇ ਰੱਖ ਕਿਹਦਾ ਰੱਖ 40 ਕਿਲੋ ਪੂਰਾ ਹੈ ਕੋ 40 ਕਿਲੋ ਇਹ ਤੇਰਾ ਸਮਾਨ ਹੈ ਆ ਉਹ ਸਾਰਾ ਹੈ ਪਿਆ ਇੱਥੇ ਸੀ ਨਾ ਇਹ ਕਿਵੇਂ ਇਹ ਤੰਦੀ ਨਹੀਂ ਭਾਈ ਕੋ ਤੱਲੇ ਕਰ ਘਰ ਉੱਪਰ ਰੱਖ ਹਾਂ ਕੋ ਤੇ ਕੋ ਤੋ ਰੱਖ ਮੇਰੇ ਨਾਲ ਜੁਲੋ ਤਾਂ ਤੋ ਗਾਲ ਦੇ ਪਿੱਛੇ ਲੜ ਕੇ ਜੂ ਤੋ ਹਾਂ ਬਾਬਾ ਕਿਤੇ ਹੋ ਸੀ ਕਿਤੇ ਹੋ ਸੀ ਨੇੜੇ ਹੈ 30 ਕਿਲੋ ਸੀ ਅਸਾਂ ਵੀ 3 ਪਲੱਸ ਸੀ ਜੀ ਪਹਿਲਾਂ ਕੋ 30 ਕਿਲੋ ਤੋਂ ਹੱਥ ਨਾਲ ਹੀ ਮੈਂ 10 20 ਤੂੰ ਵੀ ਮੇਰੇ ਮਾਮਾ ਦਾ ਬਾਲ ਸੀ ਹਾਂ 30 ਕਿਲੋ ਸੀ ਹੱਥ ਨਾਲ ਹੀ ਮੈਂ ਚੱਲਦਾ ਪਏ ਤਕਰੀਬਨ 40 ਕਿਲੋ ਵਜ਼ਨ ਨੇ ਲੇਕਿਨ ਥਾ ਕੋ ਨਾ ਤਕਰੀਬਨ ਦਾ ਐਡਾ ਨੇ ਦਾ ਪਏ ਤਕਰੀਬਨ ਮੈਂ ਕੋ ਤਾਲਾ ਤੇ ਦੇਵਾਂ ਨੇ ਮੈਂ ਕੋ ਐਡਾ ਜਾਨੇ ਦਾ ਤੇ 5 ਤੋਂ 26 ਕਿਲੋ ਹੈ ਆਓ ਤੁਸੀਂ ਚਾਬੀ ਸੰਭਾਲੋ ਚਾਬੀ ਗਨ ਮੈਂ ਹੱਥ ਚਾ ਕੇ ਦੇ ਰਿਹਾ ਜੋ ਹਾਂ ਰੈਡੀ ਆਈ ਰੈਡੀ ਆਈ ਬਾਏ ਬਾਏ ਕਰ ਬਾਏ ਬਾਏ ਕਰ ਬਾਏ ਬਾਏ ਕਰ ਬਾਏ ਗਏ ਤੇਰੀ ਜਾ ਕੇ ਬਸ ਬਸ ਅੰਦਰ ਨਹੀਂ ਟੱਟੇ ਨੂੰ ਅੱਲਾ ਵਾਸਤੇ ਇਹ ਡਰਾਈਵਰ ਸਾਹਿਬ ਥਾ ਕੋ ਪੀ ਅਮਰੇ ਨਾ ਹਾਈ ਤਾਂ ਫੋਜੇ ਕੋ ਆਖੇ ਦੀ ਮੈਂ ਕਨੇ ਕੋਈ ਕਹ ਨਹੀਂ ਕੋਈ ਆਸਨਾ ਆਈਡੀ ਕਾਰਡ ਵਗੈਰਾ ਕੁਝ ਕਹ ਨਹੀਂ ਉਹ ਆਖੇ ਕੋਈ ਬੰਦੇ ਦਾ ਪੁੱਤ ਪੜ ਖੇਂਦੇ ਜਾਂ ਪਿੱਛੋ ਦੇ ਦੋਟਾ ਸਾਲਾ ਜਹਾਜ਼ ਉਥੋਂ ਪਾਸੇ ਕੋਲੋਂ ਖੜਨਾ ਨਾ ਮੁਰਾ ਦਾ ਜਹਾਜ਼ ਕਮਰੇ ਦੇ ਖੜਨਾ ਲਾਣਾ ਬੰਦਾ ਜਹਾਜ਼ ਦੇ ਉਤਾਂ ਕਰ ਰੋਟੀ ਪੈ ਖੜਨਾ ਜਹਾਜ਼ ਇਹ ਦੋਸਤੋ ਮੁਲਤਾਨ ਇੰਟਰਨੈਸ਼ਨਲ ਏਅਰਪੋਰਟ ਆ ਗਏ ਬਸ ਆ ਗਏ ਸੇ ਬਸ ਇਨਸ਼ਾ ਅੱਲਾ ਇਹ ਸਾਡਾ ਸਮਾਨ ਵੇਂਦਾ ਪਿਆ ਬਈ ਮੇਰੇ ਦਾ ਟੋਰਾ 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 ਮੈਂ ਤੂੰ ਹੀ ਜੋਲ ਪਿਆ ਯਾਰ ਕਿਆ ਹੈ ਹਲਕਾ ਦੋਸਤੋ ਅੰਧੀ ਪੀਏ ਵੇਂਦੀ ਪਈ ਹੈ ਹੱਸ ਲਗਾ ਖੜੇ ਕਈ ਹੈ ਤਾਂ ਫੁੱਲੇ ਦੇ ਸਿਹਰੇ ਪਾਤੀ ਦੇ ਘਰ ਦੇ ਵੇਂਦੇ ਪੈਣ ਕਈ ਸ਼ੋਦੇ ਨਿਮਾਣੇ ਮੂੰਹ ਕਰਦੇ ਬਾਹਰ ਪਰਦੇਸ ਦੇ ਵੇਂਦੇ ਪੈਣ ਦੁਨੀਆਦਾਰੀ ਰਸਮੋ ਰਿਵਾਜ ਚੱਲਦਾ ਪਿਆ ਏਅਰਪੋਰਟ ਤੇ ਆ ਤੇ ਇੱਕ ਬੰਦੇ ਦਾ ਦਿਲੋਂ ਦੁਆ ਨਿਕਲਦੀ ਹੈ ਕਿ ਅੱਲਾ ਪਾਕ ਅਸੀਂ ਪਾਕਿਸਤਾਨ ਕੋ ਇਤਨਾ ਹੈ ਤਾਂ ਅਮੀਰ ਕਰਕੇ ਕੋਈ ਮਾਂ ਦਾ ਲਾਲ ਹੈ ਤਾਂ ਬਾਹਰ ਹੈ ਤਾਂ ਕਮਾਵਣ ਕਿਤੇ ਨਾ ਵਜੇ ਤੂੰ ਇੱਥੇ ਹੈ ਤਾਂ ਦੋਸਤੋ ਆਵਾਮ ਰੋਂਦੀ ਪਈ ਹੁੰਦੀ ਆਪਣੇ ਪਿਆਰੇ ਕੁੰਜੇ ਜੁਦਾ ਕਰੇਂਦੀ ਪਈ ਹੁੰਦੀ ਆਪਣੇ ਤੂੰ ਭੂ ਹਿੱਦੇਦਾਰ ਮੋਹਨ ਲੱਗਦੇ ਜਿਹਦਾ ਮੈਂ ਤਾਂ ਤਜਰਬਾ ਖੁਦ ਕਰ ਕਿਤੇ ਬੰਦਾ ਤੂੰ ਸਾਈ ਦੋ ਕਿਆ ਕਰਨ ਵਾਲੇ ਵੇ ਹਾਂ ਤੂੰ ਸਾਈ ਤਾਂ ਮਜ਼ਾ ਲਈ ਵਾਲੇ ਵੇ ਆਕਾਸ ਤੂੰ ਨਾਲ ਕਹਿੰਦਾ ਵੈਸੇ ਮੈਂ ਤੂੰ ਆਖ ਮੈਂ ਸਾਊਦੀ ਵੇਸਾਂ ਠੀਕ ਹੈ ਛੇਕ ਛੇਕ ਇਹ ਮੁਲੇਰ ਮੇਰਾ ਅਸਲ ਸਮਾਨ ਚੀ ਵੇਂਦੇ ਸੰਦਰ ਆ ਗਏ ਸੇ ਮਾਸ਼ਾ ਅੱਲਾ ਹੁਣ ਦੋਸਤੋ ਕਰੰਸੀ ਚੇਂਜ ਕਰਾਉਣੀ ਕਿਉਂਕਿ ਭਾਈ ਆਪਣੇ ਪੁੱਤ ਮੈਂ 200 ਰਿਆਲ ਲਾਜ਼ਮੀ ਨਾਲ ਲਿਆਉਣੇ 5000 ਰੁਪਇਆ ਪਾਕਿਸਤਾਨੀ ਦੋਸਤੋ ਦਿੱਤੇ ਸੀ ਤਾਂ 100 ਰਿਆਲ ਮੈਨੂੰ ਮਿਲੇ ਸਾਊਦੀ ਦਾ 100 ਰਿਆਲ ਮੈਂ ਕਰਾਵਾਂ 200 ਰਿਆਲ ਆ ਲੇਕਿਨ ਪਤਾ ਹੈ ਕਰੰਸੀ ਬਹੁਤ ਹੀ ਮਹਿੰਗੀ ਥੀ ਖੜੀ ਹੈ 100 ਰਿਆਲ ਹੀ ਕਾਫੀ ਹੈ ਰਸ਼ ਦੇਖ ਸਕਦੇ ਹੋ ਕਾਫੀ ਇਹਦਾ ਰਸ਼ ਹੈ ਮਦੀਨਾ ਦੀ ਫਲਾਈਟ ਦੀ ਹੁਣ ਇੰਟਰੀ ਸ਼ੁਰੂ ਥੀ ਗਈ ਹੈ ਤੇ ਕਾਫੀ ਬਹੁਤ ਹੀ ਜ਼ਿਆਦਾ ਰਸ਼ ਹੈ ਅਤੇ ਮੈਂ ਆਪਣੇ ਮੁਲੇਰ ਕੋ ਆਗਿਨਾ ਕਿ ਵਿਕਾਸ ਦੀ ਪਾਰਾ ਤੇ ਕਿਉਂਕਿ ਇਹ ਉੱਠੀ ਤਾਂ ਟੁਰ ਪੈਂਦੀ ਸੀ ਕੋਈ ਤਾਂ ਬਸ ਤੁਸੀਂ ਇਹ ਨਾ ਧਿਆਨ ਕਰੋ ਤੁਸੀਂ ਬੈਠਾ ਨਾ ਵੀ ਕਿਉਂਕਿ ਛੋਟਾ ਬਾਲ ਰਸ਼ ਹੈ ਬਹੁਤ ਜ਼ਿਆਦਾ ਸਾ ਕੋਈ ਜ਼ਿਆਦਾ ਖਤਰਾ ਥੀ ਰਿਹਾ ਮੈਂ ਕਿਹਾ ਕਿ ਮੈਂ ਮਜ਼ੀਦ ਹੀ ਨਿਗਰਾਨੀ ਕਰੀ ਅਲਹਮਦੁਲਿਲਾ ਦੋਸਤੋ ਖੈਰ ਖੁਸ਼ੀ ਦੇ ਨਾਲ ਹੁੰਦੀ ਇੰਟਰਨੈਟ ਥੀ ਗਈ ਹੈ ਅੰਦਰ ਹੁਣ ਬੋਰਡਿੰਗ ਥੀ ਸੀ ਜਿੱਥੋਂ ਬੋਰਡਿੰਗ ਨਹੀਂ ਥੀ ਸਭ ਬਾਹਰ ਤਾਂ ਵੇਟ ਕਰਨਾ ਸਾਡੇ ਕੋਲ ਲਾਜ਼ਮੀ ਕੋ ਸੀ ਵੈਰੀ ਕਾਫੀ ਰਸ਼ ਹੈ ਅਤੇ ਮੌਸਮ ਵੀ ਕੋਈ ਖਰਾਬ ਥੀ ਨਾ ਦਿੰਦੇ ਕਿਉਂਕਿ ਬਾਦਲ ਉੱਡੇ ਦੋਸਤੋ ਅਸਮਾਨ ਅਤੇ ਬਾਦਲ ਛਾ ਗਏ ਅਸੀਂ ਕੋਸ਼ਿਸ਼ ਬੋਰਡਿੰਗ ਹੁੰਦੀ ਥੀ ਸੀ ਅਤੇ ਬਾਅਦ ਅਸਾਂ ਘਰ ਤੋਂ ਵੇਸੋ ਕਿਉਂਕਿ ਬੋਰਡਿੰਗ ਕੋਈ ਮਸਲਾ ਥੀ ਸੀ ਅਤੇ ਕੋਈ ਸਮਾਨ ਦਾ ਕੋਈ ਕੋਈ ਰੋਲਾ ਥੀ ਸਕਦੇ ਤਾਂ ਤੁਹਾਨੂੰ ਲਾਜ਼ਮੀ ਹੋਣਾ ਚਾਹੀਦਾ ਅੰਦਰ ਲਾ ਪਿਆ ਅੱਲਾ ਲਾ ਪਿਆ ਅਸਾਂ ਲੰਘਾ ਅਤੇ ਕਮੂਆ ਵੀ ਪੀ ਕਰਦਾ ਬੋਲਿਆ ਅੱਲਾ ਦਾ ਸਾਡਾ ਡਰਾਈਵਰ ਤਾਂ ਪਤਾ ਹੈ ਸਾਦਾ ਬੰਦਾ ਦੇ ਕਿਵੇਂ ਤਲੇ ਪਲਥਾ ਮਾਰੇ ਸਾਰੇ ਹੀ ਡਰਾਈਵਰ ਦੀ ਖਾਇਸ਼ ਹੈ ਹੀ ਮੁਲਤਾਨ ਇੰਟਰਨੈਸ਼ਨਲ ਏਅਰਪੋਰਟ ਦੀ ਮੈਨੂੰ ਤਸਵੀਰ ਆਵੇ ਲਾਜ਼ਮੀ ਪਿੱਛੋ ਮੁਲਤਾਨ ਇੰਟਰਨੈਸ਼ਨਲ ਏਅਰਪੋਰਟ ਲਾਜ਼ਮੀ ਲਿਖਿਆ ਹੋਵੇ ਚਮਾ ਯਾਰ ਅਸਾਂ ਹੀ ਚਾਹੀਦਾ ਮੈਂ
ਮੁਲਤਾਨ ਇੰਟਰਨੈਸ਼ਨਲ ਏਅਰਪੋਰਟ ਤੇ ਯਾਰ ਇਹ ਜੋ ਖੜੇ ਯਾਰ ਮੁਲਤਾਨ ਇੰਟਰਨੈਸ਼ਨਲ ਦੇ ਇਥੇ ਹੀ ਖੜੇ ਤੇ ਯਾਰ ਖੜਾ ਤੇ ਇਹਦੇ ਤਸਵੀਰ ਪਿੱਛੋਂ ਆਵੇ ਮਤਲਬ ਪਿੱਛੋਂ ਇਹਦਾ ਬੈਕਗ੍ਰਾਉਂਡ ਆਵੇ ਮੁਲਤਾਨ ਇੰਟਰਨੈਸ਼ਨਲ ਏਅਰਪੋਰਟ ਆ ਸੀ ਖੜ ਓਏ ਯੂਨੀ ਮਾਰੀ ਤੇ ਆਵੇ ਜੁਲ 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 ਦੇਖ ਕੀ ਇਹ ਜੀ ਜਾ ਤੇ ਖਣੀ ਜੀ ਤੋਂ ਪਿੱਛੋਂ ਖੱਲੇ ਨਾ ਕਮਾਂ ਵੀ ਮਿਹਰਬਾਨੀ ਕਰ ਉਤੋਂ ਉਤੋਂ ਤਾਂ ਕਾੜ ਤੂੰ ਤਾਂ ਚੜ ਉਤੋਂ ਚੜਵਾ ਤੇ ਹੁਣ ਤਸਵੀਰਾਂ ਛੇਕ ਨੂੰ ਦੇ ਬਾਅਦ ਮਿਲਦੋ ਵਿਕਾਸ ਇੱਥੇ ਖੜ ਵਿਕਾਸ ਇੱਥੇ ਖੜ ਠੀਕ ਹੈ ਬਸ ਇਥੇ ਹੀ ਬਲਾ ਮੋਲਿਕ ਨਾ ਬਸ ਫਾਈਨਲ ਇਹਨੇ ਮੈਂ ਤਸਵੀਰਾਂ ਛੇਕ ਨਾ ਇਤਾਂ ਗਿਆ ਕਿਉਂਕਿ ਚੰਗਾ ਅੱਛਾ ਸੀਨ ਹੁੰਦਾ ਪਏ ਅਸੀਂ ਵੇਟ ਕਰੇ ਨਾ ਕਰੇ ਤਾਂ ਉਹਦੀ ਬੋਰਡਿੰਗ ਕਿਤੇ ਉਹ ਜਲਦੀ ਬੋਰਡਿੰਗ ਕਾਰਡ ਮਿਲੇ ਤਾਂ ਅਸੀਂ ਰਵਾਨਾ ਤੂੰ ਕਿਉਂਕਿ ਤੋਂ ਪਹਿਲੇ ਆ ਕੇ ਮੈਂ ਕਿਹਾ ਜੇ ਤੁਹਾਨੂੰ ਬੋਰਡਿੰਗ ਕਾਰਡ ਨਾ ਮਿਲ ਸੀ ਤਾਂ ਵੇਟ ਕਰੇ ਸੂ ਬੋਰਡਿੰਗ ਕਾਰਡ ਮਿਲ ਸੀ ਸਭ ਕੁਝ ਤਸੱਲੀ ਥੀ ਸੀ ਤਾਂ ਅਸੀਂ ਲਾ ਜੂ ਘਰ ਵੇਸ ਅਲਹਮਦੁਲਿਲਾ ਦੋਸਤੋ ਸੁਣ ਵੇਂਦੇ ਪਏ ਸੇ ਕਾਲ ਹੁੰਦੀ ਆਈ ਹੈ ਆ ਕੇ ਚਲੋ ਮੇਰੇ ਕੋਲ ਬੋਰਡਿੰਗ ਕਾਰਡ ਹੁਣ ਮਿਲਦਾ ਪਏ ਹਾਲੇ ਮਿਲਿਆ ਕਹਿੰਦਾ ਕਿ ਮਿਲਦਾ ਪਏ ਚਲੋ ਤੁਸੀਂ ਮੰਜੋ ਪਏ ਤਾਂ ਸੁਣ ਵੇਂਦੇ ਪਏ ਸੇ ਡਰਾਈਵਰ ਸਾਹਿਬ ਆਓ ਚਿੱਕੋ ਚਲੋ ਜਲਦੀ ਕਰ ਜਲਦੀ ਕਰ ਆ ਗਿਆ ਫੋਨ ਦਾ ਸਾਰੇ ਡਰਾਈਵਰ ਕੋਲ ਨਹੀਂ ਲੱਭਦੀ ਪਈ ਗੱਡੀ ਕਿ ਪਾਰਕਿੰਗ ਮੈਂ ਕਿੱਥਾਂ ਖੜਾਈ ਹੈ ਕਿਹੜੇ ਨੰਬਰ ਤੇ ਖੜਾਈ ਹੈ ਮੈਂ 6 ਤੇ ਖੜਾਈ 4 ਤੇ ਖੜਾਈ ਹੁਣ ਹੁਣ ਅਭਾਮ ਵਿੱਚ ਯਾਰ ਕਿੱਥਾਂ ਖੜਾਈ ਹੈ ਕਿੱਥਾਂ ਖੜਾਈ ਵੇ ਉਹ ਖੜੀ ਉਹ ਖੜੀ ਸਾਹਮਣੇ ਉਹ ਖੜੀ ਖੁਲੇ ਸੀ ਬਾਅਦ ਵਾਲਾ ਬਾਵੀ ਚਾਰ ਟੈਂਕਰ ਲਾਜ਼ਮੀ ਹੁਣ ਦੋਸਤੋ ਸਮੇਂ ਦੇ ਪੈਸੇ ਲਾਰੀ ਦੇ ਦੋ ਮੌਲਵੀ ਸਾਹਿਬ ਨੂੰ ਨਹੀਂ ਛੋੜੇ ਸੂ ਅਸਾਂ ਵਾ ਕਰ ਦੋ ਵੇਸੂ ਕਿਉਂਕਿ ਇਹ ਮੰਨੇ ਉਡੇ ਨਹੀਂ ਵਾਪਸ ਕੀ ਰਲੇ ਸੀ ਵਾਪਸ ਸਾਰੇ ਡਰਾਈਵਰ ਇਥਾਂ ਕਰਨੀ ਕੋਈ ਸ਼ਾਪਿੰਗ ਅਸਾਂ ਕਹਿ ਨਹੀਂ ਕਰਨੀ ਤਾਂ ਡਰਾਈਵਰ ਕਰਨੀ ਹੈ ਹੁਣ ਆ ਕੇ ਜਲਦੀ ਯਾਰ ਤਾਂ ਮੈਂ ਸ਼ਾਪਿੰਗ ਕਰੇ ਦਿੰਦੇ ਪਾਰਕਿੰਗ ਹੁਣ ਅਸਾਂ ਅੰਡਰਗਰਾਊਂਡ ਆਏ ਤਾਂ ਪਾਰਕਿੰਗ ਕੀਤੀ ਅਸੀਂ ਤਾਂ ਹੁਣ ਤੱਕ ਸ਼ਾਪਿੰਗ ਮਾਲ ਦੇ ਅਸੀਂ ਕਰਨੀ ਹੈ ਸ਼ਾਪਿੰਗ ਇਹ ਜੋ ਤੁਸੀਂ ਸ਼ਾਪਿੰਗ ਕਰੇ ਸਰ ਮੈਂ ਤਾਂ ਆਪੇ ਮਲੇਰ ਕੋ ਬਿਲਾ ਕੇ ਨਾ ਰਕਸ਼ੇ ਤੋਂ ਉਹ ਵੇਲਾ ਵੀ ਸੀ ਲਾਰੇ ਨੇ ਉਹ ਉੱਪਰ ਵੀ ਸੀ ਕਬੀਰ ਵਾਲੇ ਕਿਉਂਕਿ ਅਸਾਂ ਇਹ ਫਿਰ ਵੀ ਸੁਣ ਨਾਗ ਸ਼ਾਹ ਕੋ ਨੂੰ ਕੈਂਟ ਕਮ ਤਾਂ ਹੀ ਅਤੇ ਉਹ ਲਾਰੀ ਦੇ ਹੋਣ ਜਲੇ ਉਹ ਕੋਲ ਜਲਦੀ ਹੈ ਅਸਾਂ ਜੇ ਤੂੰ ਸ਼ਾਪਿੰਗ ਕਰੇ ਨੂੰ ਹੁੰਦੀ ਖੜ ਖੜ ਤੇ ਉਹ ਹੈ ਤਾਂ ਵਾਲਾ ਇਨਸ਼ਾਅੱਲਾ ਲਾਰੇ ਦੇ ਵਿੱਚ ਉਹਦੇ ਦੇ ਤੋਂ ਹੁੰਦੇ ਮੈਂ ਸਮਾਨ ਆਪਣਾ ਵਗੈਰਾ ਚਾਹੀਦਾ ਅਤੇ ਇਨਸ਼ਾਅੱਲਾ ਲਾਰੇ ਨਾਲ ਇਹ ਸ਼ਾਪਿੰਗ ਪਲਾਜ਼ਾ ਹੈ ਸ਼ਾਪਿੰਗ ਦੁਕਾਨ ਕਹਿੰਦਾ ਜਾਂ ਕੋਈ ਚੀਜ਼ ਪਸੰਦ ਵੀ ਨਹੀਂ ਆਉਂਦੀ ਪਈ ਕਿ ਜਿਹੜਾ ਸ਼ਾਪਿੰਗ ਮਾਲ ਹੈ ਲੱਭਦੀ ਹੈ ਨਜ਼ਰ ਆਉਂਦੀ ਹੈ ਇਹ ਜੈਕਟ ਲੈ ਲੈਣੀ ਜੈਕਟ ਅੱਛਾ ਜਾਨੀ ਗਈ ਹੈ ਦੇਖ ਲੱਭਦੀ ਹੈ ਸਹੀ ਹੈ ਇਹੋ ਕਰ ਗਏ ਪਸੰਦ ਹੈ ਇਹੋ ਕਰ ਗਏ ਕੋਈ ਹਾਲ ਤਾਂ ਤੁਹਾਨੂੰ ਸਵੇਰੇ ਪਸੰਦ ਨਹੀਂ ਆਉਂਦੀ ਪਈ ਨਾ ਕਿ ਜੁੱਤੀ ਨਾ ਤਾਂ ਕੋਈ ਜੁਰਾਬ ਦੇਖ ਸ਼ਡਿਊਲ ਹਾਲ ਹੀ ਤੱਕ ਕੋਈ ਚੀਜ਼ ਕੋਈ ਪਸੰਦ ਨਹੀਂ ਆਈ ਮੈਂ ਬਾਹਰ ਰਹਿਣ ਮੈਂ ਗਿਆ ਤੂੰ ਜਲਦੀ ਕਰ ਕਿਉਂਕਿ ਪਸੰਦ ਆਉਂਦੇ ਯਾਰ ਤੂੰ ਕਿਆ ਮਸਲਾ ਬੜੇ ਅੱਗਾ ਤਾਂ ਜਲਦੀ ਮੈਂ ਗਿਣ ਤੇ ਅੰਦਾ ਪਿਆ ਮਾਰੂ ਤੂੰ ਵੇਟ ਕਰ ਤੂੰ ਮੈਂ ਵੇਟ ਕਰਨਾ ਕਰੋ ਜਲਦੀ ਆਵੇ ਇਨ ਸ਼ਾਅੱਲਾ ਰਵਾਨੇ ਤੇ ਬੋਲਾ ਹੁਣ ਮੈਂ ਤੇ ਮੁਹੰਮਦ ਵਕਾਸ ਅਸਾਂ ਦਾ ਆਏ ਬੈਠੇ ਸੀ ਗੱਡੀ 'ਚ ਉਹ ਅੰਦੇ ਪਿਆ ਹੁਣ ਸ਼ਾਪਿੰਗ ਕਰਦੇ ਅਸਾਂ ਉੱਥੇ ਕਰ ਖਾਣ ਮਜ਼ਾ ਨਾ ਆਉਂਦਾ ਪਿਆ ਅਤੇ ਇਹ ਛੋਟਾ ਜਵਾਨ ਹੈ ਮੇਰੇ ਨਾਲ ਇਹਦਾ ਕੁਛ ਸ਼ਰਾਰਤਾਂ ਕਰਨਾ ਪਿਆ ਸ਼ਾਪਿੰਗ ਮਾਲ ਲੈਂਦਾ ਤੇ ਬਾਈ ਸੋਮੇ ਗਿੱਧੀ ਮੈਂ ਤੂੰ ਗੱਡੀ ਜੁਲ ਬਹਿ ਤੇ ਜਲਦੀ ਆ ਵਾਂ ਡਰਾਈਵਰ ਸਾਹਿਬ ਸਾਰਾ ਇਹਦਾ ਪੂਰਾ ਸ਼ਾਪਿੰਗ ਮਾਲ ਫੇਰਦਾ ਹੈ ਸ਼ਾਪਿੰਗ ਟੱਕੇ ਦੀ ਨਹੀਂ ਸੀ ਕੀਤੀ ਬਸ ਉਹ ਤੂੰ ਕਾਰ ਪਾਰਕਿੰਗ ਕਰਾਇਆ ਸੀ ਕਹਿੰਦਾ ਉੱਤੇ ਦੀ ਫਿਰ ਅੱਲਾ ਲੱਭਦਾ ਮੈਂ ਕਿਹਾ ਤੇਰੀ ਤੇਰੀ ਪਹੁੰਚ ਤੂੰ ਇਸ ਚੀਜ਼ਾਂ ਮਹਿੰਗੀਆਂ ਉੱਤਾਂ ਗਿਆ ਸ਼ਾਪਿੰਗ ਮਾਲ ਲੈ ਮੈਂ ਕਿਆ ਮਿਲਦੇ ਉੱਤਾਂ ਗਿਆ ਸਾਰੇ ਆਮ ਬੰਦੇ ਉੱਤਾਂ ਕੰਮ ਨਹੀਂ ਤੇ ਮੈਂ ਜਵਾਨ ਦੇ ਤਾਂ ਸ਼ੌਕ ਜਿਹੜਾ ਅਦ ਮੇਰਾ ਬਚਪਨ ਦਾ ਖਾਬ ਆ ਸ਼ਾਪਿੰਗ ਮਾਲ ਸ਼ਾਪਿੰਗ ਕਰਨ ਦਾ ਮੈਂ ਕਿਹਾ ਪੂਰਾ ਠੀਕ ਹੈ
ਬਾਬਾ ਮੈਂ ਕਿਹਦੇ ਨਾਲ ਖਾਬ ਹੀ ਕਿਹੜਾ ਬਚਪਨ ਦਾ ਛਾਪੇ ਮਾਲ ਛਾਪੇ ਕਰਨ ਦਾ ਇਹ ਵੱਡਾ ਖਾਬ ਦੇ ਕੇ ਆ ਕਈ ਵਾਰ ਅਫਸਰ ਬਣਨ ਦਾ ਜਾਂ ਕੋਈ ਪਾਇਲਟ ਬਣਨ ਦਾ ਉਹ ਛਾਪੇ ਮਾਲ ਛਾਪੇ ਕਰਨ ਦਾ ਖਾਬ ਆ ਅਲਹਮਦੁਲਿਲਾ ਦੋਸਤੋ ਭਾਈ ਮੇਰੇ ਦੀ ਫਲਾਈਟ ਦਾ ਟੇਕ ਆਫ ਕਰ ਗਈ ਹੈ ਉਹ ਅਲਹਮਦੁਲਿਲਾ ਸਫ਼ਰ ਹੈ ਉਹਦਾ ਨੰਬਰ ਹੀ ਬੰਦ ਹੋਇਆ ਪਿਆ ਅਤੇ ਹੁਣ ਡਰਾਈਵਰ ਸਾਹਿਬ ਜਿਗਾ ਰੋਟੀ ਖਵਾਉਂਦੇ ਪੈਸੇ ਇਨਸ਼ਾਅੱਲਾ ਅੱਧਾ ਦੋਸਤ ਮੈਂ ਇਹ ਵਲਾਗ ਇੱਥੇ ਖਤਮ ਕਰਦਾ ਮੈਂ ਮਿਲਦਾ ਤੁਹਾਨੂੰ ਬੇ ਵਲਾਗ ਹੁਣ ਮੈਨੂੰ ਇਜਾਜ਼ਤ ਦਿਓ ਅੱਲਾ